अस्सलाम वालेकुम रहमतुल्लाह। अज असी आए हाँ सियालकोट के पिंड ओलह जटा च, तो उत्थे असी अज तुहाडी मुलाकात करा रहे हैं एक बड़े प्यारे बुजुर्ग, तो उम्र तकरीबन उन्हां दी 93-94 साल उम्र है। असी उन्होंने को पुछांगे कि हिंदुस्तान पाकिस्तान जदों मार दे वजूद विच आया उस तो पहलां दे लोगों के नाल की हालात, क्योंकि इस इलाके च बहुत ज़्यादा हिंदू रहिंदे हन, उन्हां दा इत्थे एक तकरीबन 200 साल पुराना मंदिर भी है। इन्हां को ही पुछांगे कि हिंदुओं के नाल साढ़े उन्हां दे नाल कैसे तल्लुकात सन, उन्हां दी जिंदगी दा वह हिस्सा कैसा वे, और जदों पाकिस्तान मार दे वजूद विच आया उदों हिंदुओं ने साढ़े नाल की सलूक किया। जी अस्सलाम वालेकुम आई साहब, तुहाडा की नाम है? मोहम्मद अशरफ मेरा नाम है। मोहम्मद अशरफ दी उम्र किन्नी है? 93 साल। 93 साल। ते आई साहब जदों पाकिस्तान बनिया ही तुहाडी किन्नी उम्र सी? 17 साल दस्सिया। 17 साल, ठीक है। ते ਉਹ ਜਿਹੜੇ ਹਿੰਦੂ ਲੋਕ ਇੱਥੇ ਸਾਡੇ ਨਾਲ ਰਹਿੰਦੇ ਹਨ, ਜੋੜੀਆਂ ਦੇ ਵਿੱਚ ਬਹੁਤ ਜ਼ਿਆਦਾ ਹਿੰਦੂ ਹਨ, ਤਕਰੀਬਨ ਜ਼ਿਆਦਾ ਹਿੰਦੂ ਹਨ? ਜ਼ਿਆਦਾ ਹਿੰਦੂ ਸਨ। ਆਇਆ ਹੀ ਸੁਣਿਆ ਕਿ ਜ਼ਿਆਦਾ ਹਿੰਦੂ ਹਨ? ਜ਼ਿਆਦਾ ਹਿੰਦੂ ਸਨ। ਤੇ ਉਹਨਾਂ ਦਾ ਇੱਥੇ ਇਬਾਦਤਖਾਨਾ ਵੀ ਸੀ, ਇੱਥੇ ਉਹ ਇਬਾਦਤ ਕਰਦੇ, ਮੰਦਰ ਵੀ। ਸਾਨੂੰ ਉਸ ਦੌਰ ਦੇ ਕੁਛ ਵਾਕਿਆ ਸੁਣਾਓ, ਕਿਵੇਂ ਹਾਲਾਤ ਹਨ? ਹਾਲਾਤ ਉਹ ਠੀਕ ਸਨ, ਬਿਲਕੁਲ ਹਾਲਾਤ ਸਹੀ ਸਨ। ਅੱਛਾ। ਉਹ ਮਜ਼ਹਬ ਦੇ ਲਿਹਾਜ਼ ਵਿੱਚ ਹਿੰਦੂ ਲੋਕ ਜਿਹੜੇ ਸਨ ਮੁਸਲਮਾਨਾਂ ਕੋਲ ਡਰਦੇ ਸਨ, ਸਾਡੇ 'ਤੇ ਅਟੈਕ ਨਾ ਕਰਨ ਕੋਈ ਮਜ਼ਹਬ ਦੇ ਬਾਰੇ 'ਚ। ਮੁਸਲਮਾਨ ਉਹਨਾਂ 'ਤੇ ਲਰਜਾ ਰੱਖਦੇ ਸਨ, ਸਾਡਾ ਮਹਾਂ ਕਲਮਾ ਪੜਿਆ, ਸਾਡੇ 'ਤੇ ਕੋਈ ਅਟੈਕ ਨਾ ਆਵੇ। ਜਦ ਬਣਿਆ ਪਾਕਿਸਤਾਨ ਖੁੱਲ੍ਹ ਮਾੜ ਹੋ ਗਏ, ਨਾ ਕੋਈ ਆਖਣ ਵਾਲਾ ਨਾ ਕੋਈ ਦੇਖਣ ਵਾਲਾ, ਇਹ ਪਾਕਿਸਤਾਨ ਬਣਿਆ। ਸਵੇਰੇ ਆਉਣਾ ਉੱਥੇ ਕੋਈ ਤਲਾਬ ਬਣਿਆ ਸੀ, ਉਹ ਰਾਮ ਰਾਮ ਕਰਕੇ ਝੱਟ ਤੋਂ ਪਿੰਡ ਵਿੱਚ ਵੀ ਉਹਨੇ ਧਰਮਸਾਲ ਬਣਾਇਆ ਸੀ ਗੁਰਦੁਆਰਾ। ਅੱਛਾ। ਹੁਣ ਧਰਮਸਾਲ ਵੀ ਸੱਦਦੇ, ਹੁਣ ਗੁਰਦੁਆਰਾ ਵੀ ਸੱਦਦੇ, ਇਹਨੂੰ ਮੰਦਰ ਸੱਦਦੇ। ਅਤੇ ਉਹ ਆਪਣੀ ਇਬਾਦਤ ਕਰਦੇ ਸਨ, ਮੁਸਲਮਾਨ ਆਪਣੀ ਕਰਨੀ। ਸੁਣਨੇ ਆ ਕਿ ਇੱਕ ਕਪੂਰ ਵਾਲੀ ਵੀ ਹਿੰਦੂ ਬਹੁਤ ਜ਼ਿਆਦਾ ਰਹਿੰਦੇ ਹਨ, ਅਤੇ ਜੋੜੀਆਂ 'ਚ ਵੀ ਇਹਨਾਂ ਦੀ ਆਪਸ ਵਿੱਚ ਕਿਸੇ ਵਕਤ ਲੜਾਈ ਵੀ ਹੋਈ ਸੀ, ਉਹ ਤੁਹਾਡੇ ਹੋਸ਼ 'ਚ ਹੋਇਆ ਮਾਮਲਾ, ਇਹਨਾਂ ਦੀ ਬੜੀ ਲੜਾਈ ਰਹੀ ਆਪਸ 'ਚ? ਨਹੀਂ, ਹੋਰ ਲੜਾਈ ਕੋਈ ਨਹੀਂ ਸੀ, ਇੱਕ ਲੜਾਈ ਹੋਈ 14 ਕੋਟ ਪਿੰਡ 'ਚ। ਅੱਛਾ। ਫਿਰ ਜਿਉਂਦਾ ਜਿਹੜਾ ਸੀ ਉਸਨੇ ਆਖਿਆ ਮੈਂ ਬੇਟੀ ਦਾ ਸਾਗ ਦਿਆਂਗਾ ਜਿਹੜਾ ਇਹਦੇ ਨਾਲ ਲੜੇ। ਢੋਲ ਵੱਜਿਆ ਸੀ, ਫਿਰ ਬਾਬੇ ਸ਼ਾਹ ਲੱਗਦਾ ਮੇਲਾ ਲੱਗਦਾ ਸੀ, ਭੁੱਲਣਾ ਦੇ ਸਿੱਖ ਸਨ। ਉਹ ਫਿਰ ਆਏ ਸਨ ਰਿਸ਼ਤੇ ਦੇ ਬਾਰੇ ਵਿੱਚ, ਉਹਨਾਂ ਆਖਿਆ ਅਸੀਂ ਲੜਾਈ ਕਰਾਂਗੇ। ਉਹਨਾਂ ਵਿੱਚ 3 ਦਿਨ ਢੋਲ ਵੱਜਦਾ ਰਿਹਾ ਸੀ, ਉੱਧਰ ਮੇਲਾ ਲੱਗ ਪਿਆ ਸੀ ਅਤੇ ਉੱਧਰ ਖਾੜਾ ਲੱਗ ਪਿਆ ਸੀ ਇਹਨਾਂ ਦਾ ਲੜਾਈ ਦਾ। ਉਹਨਾਂ ਨੇ ਆਪਣੇ ਬੰਦੇ ਸੱਦੇ ਸਨ, ਉਹ ਭੁੱਲਣਾ ਵਾਲਿਆਂ ਵੀ ਆਪਣੇ ਸੱਦੇ ਸਨ, ਉਹਨਾਂ ਆਖਿਆ ਲੋਕ ਪਿਛਾੜ ਚੋ ਪਿਛਾ ਦੁਆਲੇ ਖੜ੍ਹੇ। ਅਤੇ ਫਿਰ ਉਹ ਜਿਹੜਾ ਸੀ ਇਹ ਇੱਥੇ ਦਾ ਸਿੱਖ, ਉਹਦੇ ਭਰਾ ਨੂੰ ਕਿਸੇ ਬਾਹਰੋਂ ਕੁਹਾਰੀ ਮਾਰੀ, ਉਹ ਪੱਟ ਦੇ ਵੱਜ ਗਏ, ਉਹ ਸੋਟਾ ਖਾ ਕਰ ਬਸ ਲੜਾਈ ਖਤਮ ਹੋ ਗਈ। ਭੁੱਲਾ ਭੁੱਲਣਾ ਵਾਲਿਆਂ ਨੂੰ ਸਾਕ ਮਿਲ ਗਿਆ ਦੂਜੇ ਪਾਸੇ, ਉਹ ਇਸੇ ਗੱਲ 'ਤੇ। ਜਦੋਂ ਪਾਕਿਸਤਾਨ ਹਿੰਦੁਸਤਾਨ ਲੈਦਾ ਹੋਇਆ ਸੀ ਉਦੋਂ ਇੱਥੇ ਵਾਹਵਾ ਜ਼ੁਲਮੋ ਜ਼ਿਆਤੀ ਵੀ ਹੋਈ ਸੀ, ਕੋਈ ਬੜਾ ਅਮਨ ਹੀ ਗਿਆ, ਅਮਨ ਚੈਨ ਹੀ ਰਿਹਾ, ਜਿਉੜੀਆਂ ਦੇ ਪਿਆ ਹਮਲਾ, ਇੱਧਰ ਮੁਸਲਮਾਨ ਨੇ ਹਮਲਾ ਕੀਤਾ ਹਿੰਦੂਆਂ ਦੇ, ਹਿੰਦੂ ਜਿਹੜੇ ਨਿਕਲੇ ਨੇ ਇੱਧਰ ਨੂੰ, ਸਾਧਪੁਰ ਵੀ ਸਿਖਾਉਂਦਾ ਸੀ, ਉਹ ਇੱਧਰ ਨੂੰ ਨਿਕਲੇ ਨੇ, ਗੋਗੇ ਸਿਖਾਉਂਦਾ ਸੀ। ਅੱਛਾ। ਸਿੱਖ ਹਿੰਦੂ ਇਕੱਠੇ ਹਨ? ਇੱਕੋ ਹੀ ਹਨ, ਇੱਕ ਹੀ ਰੇ ਨੇ, ਸਾਡੇ ਖਿਲਾਫ ਰੇ ਨੇ ਦੁਮੀ। ਜਦੋਂ ਦੇ ਅਮਨ ਚੈਨ ਸੀ ਨਾ ਉਦੋਂ ਦੇ ਜ਼ਿਮੀਂਦਾਰ ਸੀ, ਜ਼ਿਮੀਂਦਾਰ ਸਾਰੇ ਇੱਕ ਹੀ ਸਨ, ਇੱਕ ਹੀ ਸਨ, ਹਾਂ ਸਾਰੇ ਇੱਕ ਹੀ ਸਨ।
उस दौरान पाया हिंदू आप अपनी जान छपाते फिरते हैं, सिखा अपनी छपाने, मुसलमान अपनी छपाई, गुंडिया लोगों ने हमले करने, लुटा लुटा कुटी करनी, लुटा कुटी आ रहा। और हुकूमत तो पहला क्या हाल से जी, राज बदली होनी है, अमन चैन ना हो, कोई किसी को तंग ना करे, तो ये लोग जो लुटा कुटी वाले ना मार कटाई ये लोग करते हैं। ਹਾਈ ਸਾਹਿਬ ਸਾਨੂੰ ਇਹ ਦੱਸੋ ਕਿ ਉਹ ਜਿਹੜਾ ਦੌਰ ਸੀ ਤੁਹਾਡੀ ਜਵਾਨੀ ਦਾ ਜਦੋਂ ਜ਼ਿਮੀਂਦਾਰ ਹੁੰਦਾ ਸੀ ਤੇ ਲੋਕ ਪੁਰਾਣੇ ਲੋਕ ਸਨ, ਪੁਰਾਣੇ ਵਕਤ ਸਨ, ਤੇ ਹੁਣ ਪੈਸਾ, ਜਦੀਦ ਦੌਰ, ਜਦੀਦ ਮਾਹੌਲ, ਟੈਕਨੋਲੋਜੀ, ਮੋਬਾਈਲ, ਕੰਪਿਊਟਰ, ਇੰਟਰਨੈਟ, ਇਹ ਦੌਰ ਸਹੀ ਹੈ ਜਾਂ ਉਹ ਦੌਰ ਮਜ਼ੇ ਵਾਲਾ ਹੈ? ਸਹੀ ਦੌਰ ਤੇ ਉਹ ਸੀ। ਅੱਛਾ, ਉਹ ਕਿਉਂ? ਉਹ ਇਸ ਵਜ੍ਹਾ ਨਾਲ ਐਡੀ ਜੋ ਕੁਝ ਹੁਣ ਹੁੰਦਾ ਨਾ ਪਿਆ, ਇਹ ਬੈਲਾਂ ਸ਼ਾਲਾਂ ਤੋਂ ਇਲਾਵਾ ਇਹ ਨਹੀਂ ਸੀ ਹੁੰਦਾ। ਉਦੋਂ ਤੁਹਾਨੂੰ ਦੱਸਿਆ ਅੱਗੇ ਵੀ ਕੰਟਰੋਲ ਸੀ, ਮੁਸਲਮਾਨ ਆਪਣੇ ਆਪ 'ਤੇ ਕੰਟਰੋਲ ਰੱਖਦੇ ਹਨ ਅਤੇ ਹਿੰਦੂ ਲੋਕ ਜਿਹੜੇ ਹਨ ਉਹ ਆਪਣੇ ਆਪ 'ਤੇ ਰੱਖਦੇ ਹਨ, ਸਾਡੇ ਮਸਜਿਦ ਉੱਤੇ ਕੋਈ ਇਹਨਾਂ ਦਾ ਅਟੈਕ ਨਾ ਹੋ ਜਾਵੇ। ਹਾਂ, ਫਿਰ ਕਿਹਾ ਤੁਸੀਂ ਕੋਈ ਵੀ ਜਾਂਦੇ ਹੋ ਫਿਰ, ਭਾਵੇਂ ਉਹ ਹਿੰਦਣੀ ਹੈ ਅਤੇ ਭਾਵੇਂ ਮੁਸਲਮਾਨੀ ਹੈ, ਜੇ ਅੱਗੇ ਸਿੱਖ ਖਲੋਤਾ ਅਤੇ ਉਸਨੇ ਅਦਬ ਨਾਲ ਹੀ ਉਹਨੂੰ ਬੁਲਾਉਣਾ, ਭੈਣ ਇੱਜ਼ਤ ਕਰਦੇ ਹਾਂ, ਜੇ ਉਹ ਜਾਣਾ ਤਾਂ ਉਹ ਸਕਦਾ ਭੈਣ ਮੈਂ ਨਾਲ ਉਹ ਛੱਡ ਕੇ ਆਉਣਾ। ਵਾਹ, ਇੱਕ ਦੂਜੇ ਦਾ ਆਦਮੀ ਲੋਕ ਕਰਦੇ ਹਾਂ, ਅਜੇ ਉਹ ਪਾਕਿਸਤਾਨ ਬਣਿਆ ਫਿਰ ਤੇ ਉਹ ਮਗਰੋਂ ਤੇ ਰੌਲੇ ਮੱਚੇ ਹੈ। ਹੁਣ ਕਿਸੇ ਦੀ ਜ਼ਰੂਰਤ ਨਹੀਂ ਆ ਮੇਰੇ ਕੋਲ, ਇੱਥੇ ਦਿਨ ਸ਼ਰ ਕੇ ਇੱਥੇ ਇਸ ਵੇਲੇ ਡਾਕਾ ਹੋ ਜਾਂਦਾ। ਹਾਂ, ਬੀਬੀਆਂ ਕੋਈ ਜਾਂਦੀਆਂ ਕਿਸੇ ਦੇ ਕੋਲ ਕੋਈ ਜੇਵਰ ਜੋ ਮਗਰ ਉਹਦੇ ਲੱਗੇ ਹੋਣਗੇ, ਸਕੂਟਰ ਲੈ ਕੇ ਪਿੱਛੋਂ ਹੱਥ ਪਾ ਕੇ, ਫਿਰ ਉਹ ਸਕੂਟਰ ਨੇ ਖਲਾਰ ਨਹੀਂ ਕੀ ਕਰਨਾ। ਹਾਈ ਸਾਹਿਬ, ਹੁਣ ਦੇ ਨੌਜਵਾਨਾਂ ਨੂੰ ਤੁਸੀਂ ਕੀ ਪੈਗਾਮ ਦਿੰਦੇ ਹੋ, ਕੀ ਸਬਕ ਦਿੰਦੇ ਹੋ? ਉਹਨਾਂ ਨੂੰ ਇਹੀ ਸਬਕ ਦਿੰਦੇ, ਅਸੀਂ ਤਾਂ ਇਹੀ ਸਬਕ ਦਿੰਦੇ ਨਾ, ਆਪਣਾ ਆਪ ਜਿਹੜਾ ਉਹ ਸਹੀ ਰੱਖਣਾ ਚਾਹੀਦਾ, ਇਸ ਚੀਜ਼ ਤੋਂ ਬਰਿਆਈ ਤੋਂ ਬਚਣਾ ਚਾਹੀਦਾ। ਉਦੋਂ ਤਾਂ ਜੋ ਜਵਾਨ ਮਿਹਨਤਾਂ ਕਰਦੇ ਹਨ, ਹਾਂ ਠੀਕ ਹੈ, ਤੇ ਹੁਣ ਆਉਂਦੇ ਨੇ ਬਾਜ਼ਾਰੋਂ ਪੱਕੀ ਪਕਾਈ ਲੱਭ ਜੇ, ਹਰ ਚੀਜ਼ ਬਾਜ਼ਾਰੋਂ ਲੈ ਆਵਾਂਗੇ ਪੈਸੇ ਨਾਲ, ਤੁਸੀਂ ਕੀ ਪੈਗਾਮ ਦਿੰਦੇ ਹੋ? ਉਹੀ ਵਹੀ ਪੈਗਾਮ, ਉਹ ਲੋਕ ਆਪਣੇ ਘਰ ਪਕਾਉਂਦੇ ਹਨ, ਆਪਣੇ ਘਰ ਖਾਂਦੇ ਹਨ, ਤੇ ਹੁਣ ਜੇ ਪੱਕੀ ਪਕਾਈ ਤੇ ਆਏ ਤਾਂ ਯਾਰ ਰੌਲਾ ਨਾ, ਤਾਂ ਦੇ ਰੌਲੇ ਮੱਚੇ ਨਾ। ਠੀਕ ਹੈ।